हाँ बेटा घंटा हो गया मेनू कहते हैं कौन सी और पिछे कोई भी नहीं गए बस कल गए उन्होंने जाते समय थप्पड़ मार कंप्लीटेड हो इतने कंप्लीटेड हो हाँ जी उल्ट जो भी इन्हों लगे भी परचा दर्ज नहीं हो सकता तो इन्होंने बुला के बहरों नाम वालों व्यक्ति अंदर जाके वीडियो बना के मेरी बिना विदाउट परमिशन तो मतलब की गुंडागर्दी करी है और उन्होंने बुलाया उन्होंने मेरे तो कुछ पूछा नहीं कुछ गिणिया नहीं और मेरे मम्मा ने मेरे सर नू मतलब कि मेन डोर से बिठा के मैंने पिछली साइड थाने दे ले के उत्थे रूम च ले गए तो उन्होंने मैंने मतलब कि मारिया तो कुटिया तो मैं कहते भी लख रुपया ला ला भी तू परचे छड़ परचा करा के की करेंगी भी तू लख रुपया ले लै भी मतलब कि आ कॉम्प्रोमाइज़ कर ला पंजाबी निडर निरपक्ष नवी सोच मैं थोड़ा दोस्त सोम सहोता तो लैके हाजिर हाँ करंट इशू लिए चलते हैं पटियाले वड्डी खबर आ रही है दोस्तों कि जो आप पुलिस स्टेशन जाने तो सानू हमेशा उम्मीद हुंदी है कि सानू इंसाफ जरूर मिलेगा और बहुत सारे पुलिस दे मुलाजम अजिहे हुंदे ने जिन्हां दी वाकई तारीफ करनी बनती है कुछ ऑफिसर अजिहे हुंदे ने जिन्हां दी सचमुच असी दिलों तारीफ करते हैं लेकिन कुछ अजिहे ऑफिसर हुंदे ने जो अपने स्टार्स का गलत फायदा चुकण की कोशिश करते हैं और उन्होंने लगते ने फिर गंभीर इल्जाम जेकर आप पटियाले की जिहड़ी खबर है बहुत ही वायरल हो रही है खबर है कि नेहा राणी नाम की एक लड़की दे नाल रेप होया सी लेकिन चार नंबर थाना डिवीजन दे विच उसका केस चल रहा सी और उसने सब इंस्पैक्टर अजीत कौर के उपर गंभीर इल्जाम लाए ने कि मैनू एक लख की पेशकश की जा रही है इस दे नाल समझौता करन दी और जदों मैं इनकार कर दी हां तो मेरे नाल ए इंस्पैक्टर कुटमार करती है ये इल्जाम किन्ने सच्चे ने की है पूरी खबर चलदियां जी चरणजीत सिंह जी दे कोल उन्हां तों लैंदे आ अपडेट चरणजीत जी की अपडेट है इस खबर नूं लैके हां जी एक नेहा नाम दी लड़की जिस दे नाल रेप होया ते उसने अपनी कंप्लेंट जिहड़ी है डिवीजन नंबर 4 पटियाला थाने दे विच दर्ज कराई उस तों बाद उस नूं ਇੱਥੋਂ ਦੇ ਐਸ ਐਚ ਓ ਅਜੀਤ ਕੌਰ ਵੱਲੋਂ ਬੁਲਾਇਆ ਗਿਆ ਜਦੋਂ ਇਹ ਆਪਣੀ ਮਾਂ ਦੇ ਨਾਲ ਇੱਥੇ ਪਹੁੰਚੀ ਤਾਂ ਇਸਦੀ ਮਾਂ ਨੂੰ ਅਲੱਗ ਕਮਰੇ ਵਿੱਚ ਬਿਠਾ ਕੇ ਤੇ ਨੇਹਾ ਨੂੰ ਜਿਹੜੀ ਹੈ ਅਜੀਤ ਕੌਰ ਇੰਸਪੈਕਟਰ ਵੱਲੋਂ ਦੂਸਰੇ ਕਮਰੇ ਲਿਜਾਇਆ ਗਿਆ ਇਸਦੇ ਕਹਿਣ ਦੇ ਮੁਤਾਬਕ ਅਜੀਤ ਕੌਰ ਨੇ ਇਸ ਨੂੰ ਪ੍ਰੈਸ਼ਰਾਈਜ਼ ਕੀਤਾ ਕਿ ਤੂੰ 1 ਲੱਖ ਰੁਪਇਆ ਲੈ ਅਤੇ ਸਾਈਡ ਹੋ ਜਾ ਇਸ ਬੰਦੇ ਦੇ ਅਗੇਂਸਟ ਕੰਪਲੇਂਟ ਨਾ ਕਰ ਪਰ ਜਦੋਂ ਇਹ ਲੜਕੀ ਨੇ ਇਨਸਾਫ ਦੀ ਮੰਗ ਕੀਤੀ ਤਾਂ ਇਹ ਇਸ ਦੇ ਮੁਤਾਬਕ ਇਸ ਨੂੰ ਚਾਰ ਥੱਪੜ ਇੱਕ ਗਾਲ ਤੇ ਚਾਰ ਥੱਪੜ ਦੂਜੇ ਗਾਲ ਤੇ ਮਾਰੇ ਗਏ ਅਤੇ ਉਸ ਨੂੰ ਧੱਕੇ ਮਾਰ ਕੇ ਬਹਿਸ ਕੀਤੀ ਗਈ ਜਿਸ ਤੋਂ ਬਾਅਦ ਨੇਹਾ ਰਾਣੀ ਜਿਹੜੀ ਹੈ ਉਸਨੇ ਆਪਣੀ ਮਾਂ ਦੇ ਨਾਲ ਮਿਲ ਕੇ ਮੀਡੀਆ ਨੂੰ ਉੱਥੇ ਬੁਲਾਇਆ ਜਦੋਂ ਮੀਡੀਆ ਨੇ ਇੰਸਪੈਕਟਰ ਅਜੀਤ ਕੌਰ ਅਜੀਤ ਕੌਰ ਜਿਹੜੀ ਹੈ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਜੀਤ ਕੌਰ ਇੰਸਪੈਕਟਰ ਨੇ ਮੀਡੀਆ ਨਾਲ ਵੀ ਜਿਹੜਾ ਜੋ ਵਰਤਾਵ ਕੀਤਾ ਉਹ ਵੀ ਜੋ ਭੱਦਾ ਵਰਤਾਵ ਸੀ ਅਤੇ ਮੀਡੀਆ ਨੂੰ ਵੀਡੀਓ ਬਣਾਉਣ ਤੋਂ ਵੀ ਰੋਕਿਆ ਗਿਆ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਵੀਡੀਓ ਕਿਵੇਂ ਬਣਾ ਸਕਦੇ ਹੋ ਜਦੋਂ ਮੀਡੀਆ ਨੇ ਵੀਡੀਓ ਬਣਾਈ ਉਸ ਤੋਂ ਬਾਅਦ ਜਦੋਂ ਵੀਡੀਓ ਬਣਾਉਣ ਤੋਂ ਬਾਅਦ ਮੀਡੀਆ ਦੇ ਨਾਲ ਇਹਨਾਂ ਨੇ ਗੱਲ ਕੀਤੀ ਅਤੇ ਆਪਣਾ ਪੱਖ ਰੱਖਿਆ ਉਸ ਤੋਂ ਬਾਅਦ ਅਸੀਂ ਥਾਣਾ ਐਸ ਐਚ ਓ ਗੁਰਪਿੰਦਰ ਸਿੰਘ ਜੀ ਨੂੰ ਬੁਲਾਇਆ ਗੁਰਪਿੰਦਰ ਸਿੰਘ ਜੀ ਨੇ ਸਾਰੀ ਜਿਹੜੀ ਇਹ ਗੱਲ ਉਹ ਸਾਰੀ ਗੱਲ ਸੁਣੀ ਸੁਣਨ ਤੋਂ ਬਾਅਦ ਜੋ ਸੱਚਾਈ ਹੈ ਉਸਦੀ ਤਹਿਕੀਕਾਤ ਤੱਕ ਜਾਣ ਦੀ ਜਿਹੜੀ ਗੱਲ ਕਹੀ ਹੈ ਅਤੇ ਜੋ ਕਾਰਵਾਈ ਬਣਦੀ ਕਾਰਵਾਈ ਹੋਏਗੀ ਉਹਦੇ ਉੱਤੇ ਬਣਦੀ ਕਾਰਵਾਈ ਕਰਨ ਦੀ ਗੱਲ ਜਿਹੜੀ ਹੈ ਐਸ ਐਚ ਓ ਸਾਹਿਬ ਵੱਲੋਂ ਕਹੀ ਗਈ ਜੋ ਵੀ ਦੋਸ਼ੀ ਹੋਏਗਾ ਅਜੀਤ ਕੌਰ ਅਜੇ ਵੀ ਡਿਊਟੀ ਤੇ ਪੂਰੀ ਤਰ੍ਹਾਂ ਤਨਾਇਤ ਹੈ ਜਾਂ ਉਸਦੇ ਉੱਪਰ ਕੋਈ ਐਕਸ਼ਨ ਲਿੱਤਾ ਗਿਆ ਆ ਜਦ ਤੱਕ ਖਬਰ ਲਿਖੀ ਗਈ ਸੀ ਜਦ ਖਬਰ ਮਿਲੀ ਸੀ ਉਦੋਂ ਤੱਕ ਇਹ ਅਜੇ ਤੱਕ ਡਿਊਟੀ ਤੇ ਤੈਨਾਤ ਹੈ ਤੇ ਇਹ ਜਿਹੜਾ ਕੇਸ ਹੈ ਅਜੇ ਅਜੀਤ ਕੌਰ ਦੇ ਕੋਲ ਹੀ ਹੈ ਇਸ ਸੰਬੰਧ ਵਿੱਚ ਕਿਸੇ ਨੇ ਕੋਈ ਆਪਣਾ ਪੱਖ ਰੱਖਿਆ ਖਾਸ ਕਰਕੇ ਮੈਡਮ ਅਜੀਤ ਕੌਰ ਨੇ ਆਪਣਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਬਿਲਕੁਲ ਉਹਨਾਂ ਨੇ ਆਪਣੇ ਤੇ ਲਗਾਏ ਹੋਏ ਜਿਹੜੇ ਇਲਜ਼ਾਮ ਹਨ ਉਹ ਬਿਲਕੁਲ ਬੇਬੁਨਿਆਦ ਦੱਸੇ ਹਨ ਉਹਨਾਂ ਨੇ ਬਿਲਕੁਲ ਇਹ ਕਹਿ ਕੇ ਵੀ ਮੇਰੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਹਨ ਇਹ ਸਰਾਸਰ ਝੂਠੇ ਹਨ ਇਹ ਲੜਕੀ ਜਿਹੜੀ ਹੈ ਮੈਨੂੰ ਜਾਣ ਬੁੱਝ ਕੇ ਸਸਪੈਂਡ ਕਰਾਉਣ ਦੀ ਧਮਕੀਆਂ ਵੀ ਦਿੰਦੀ ਰਹੀ ਹੈ ਇਸ ਦਾ ਮਤਲਬ ਕਿ ਉਹ ਲੜਕੀ ਝੂਠ ਬੋਲ ਰਹੀ ਹੈ ਜਿਸ ਦੇ ਨਾਲ ਇਹਨਾਂ ਨੇ ਕੁੱਟਮਾਰ ਕੀਤੀ ਉਸ ਨੂੰ 1 ਲੱਖ ਰੁਪਇਆ ਦੇਣ ਦੀ ਪੇਸ਼ਕਸ਼ ਕੀਤੀ ਇਹਦੇ ਬਾਰੇ ਜੋ ਐਸ ਐਚ ਓ ਹਨ
जो इंक्वायरी कर रहे हैं ना उन्होंने सानू दस्सिया कि भी इसकी जो भी तहकीकात करने तो बाद दोषी होएगा उससे सजा जरा बनती सजा जी बनती कार्रवाई है वो जरूर की जाएगी। बहुत बहुत मेहरबानी चरणजीत जी, तुसी सानू जानकारी दी और इस संबंध में नेहा राणी जिस नू इंसाफ मिलने की आस सी लेकिन इंसाफ मिलता नज़र नहीं आ रहा, उस दिन भी अपना जिहड़ा दुख है पूरे का पूरा बयान किया है। हालांकि सब इंस्पैक्टर अजीत कौर मैडम के नाल भी संपर्क किया, उन्हां दा भी पक्ष लैण की कोशिश की, जिमें चरणजीत सिंह जी ने दसिया कि उन्होंने मीडिया के नाल भी ज़्यादा कोई वधिया वर्ताओ नहीं किया। की गलबात हुई है आओ सुनते हैं। सबूत मांग रहे हो, सबूत थानू दे रहे ना, तुम वीडियो हथ ला रहे हो, तुहाडा फोन कौन दा अकड़ी बंदा जी मतलब की जवाब दो पिछे कद लेके गए मैं कर रहे हो सारे इतने ठाण माओ जी है कि टाइम पिछे लेके गए ने जी थानू है जी एक मिनट आ के है जी अद्धा घंटा पिछे रखिया तुसी कित्थे सी जी उदो तुहानू इत्थे बिठा के तुहानू नाल ही लेके गए हे हां बेटा तुहाडे नाल कौन सी और इत्थे नाल गया पिछे तुहाडे कोई भी नहीं गए सी बस कल्ले गए सी उन्होंने जांदे नाल मैं थप्पड़ मारा तुसी कंप्लीटेड हो इत्थे तुसी कंप्लीटेड हो हां जी कंप्लीट कारी कंप्लीट है तुहाडी इत्थे मेरी पूरी केस जी कंप्लीट है सर बिल्कुल नहीं पहला डिस्टेंस करो नाम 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 सर बिल्कुल नहीं जी यू डजंट नो हाउ टू टॉक विद नी यू डजंट नो हाउ टू टॉक विद सब इंस्पेक्टर यू डजंट नो हाउ टू टॉक विद सब इंस्पेक्टर नहीं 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 मैं जस्ट एक नॉर्मल थोनू क्वेश्चन पूछ रहा हूं यू डजंट नो यू डजंट नो हाउ टू हां जी हां जी बोलो ਤੁਸੀਂ ਤੁਹਾਨੂੰ ਨਾ ਆਪਣਾ ਤੁਸੀਂ ਡੈਜ਼ਿਗਨੇਸ਼ਨ ਦੱਸਿਆ ਨਹੀਂ ਮੈਂ ਮੈਮ ਨਾਲ ਗੱਲ ਕਰ ਰਿਹਾ ਕਰੋ ਨਾ ਮੈਮ ਨਾਲ ਕਿ ਥੋੜਾ ਜਿਹਾ ਡਿਸਟੈਂਸ ਬਣਾ ਕੇ ਰੱਖੋ ਸਰ ਇੱਕ ਡਿਸਟੈਂਸ ਬਣਾ ਕੇ ਰੱਖੋ 1 ਮਿੰਟ ਸਰ ਅਸੀਂ ਤੁਹਾਨੂੰ ਜੀ ਉਹ ਸਾਡੀ ਇਨਵੈਸਟੀਗੇਸ਼ਨ ਹੈ ਇੱਕ ਦਰਖਾਸਤ ਦੇ ਸੰਬੰਧ ਵਿੱਚ ਲੜਕੀ ਨੂੰ ਮੈਂ ਬੁਲਾਇਆ ਸੀ ਵੀ ਦੱਸੋ ਕੀ ਪ੍ਰੋਬਲਮ ਹੈ ਰਾਜੇ ਇਹ ਕਹਿੰਦੇ ਸੀ ਵੀ ਮੇਰੇ ਲੜਕੇ ਨੇ ਮੇਰੇ ਨਾਲ ਇਦਾਂ ਕੀਤਾ ਮੈਂ ਕਿਹਾ ਰਾਜੇ ਤੁਸੀਂ 18 ਸਾਲ ਤੋਂ ਬਾਬੋ ਵੀ ਤੁਸੀਂ ਸਹੀ ਜਾਂ ਗਲਤ ਦਾ ਡਿਸੀਜਨ ਲੈ ਸਕਦੇ ਹੋ ਇਸ ਸੰਬੰਧ ਦੇ ਵਿੱਚ ਜਦੋਂ ਇਹਨੇ ਦੱਸਿਆ ਕੁਛ ਜਿਵੇਂ ਰੇਪ ਸੰਬੰਧੀ ਆਪਾਂ ਪੁੱਛਦੇ ਕੁਐਸਚਨ ਉਹਨਾਂ ਨੂੰ ਪੁੱਛਣ ਲਈ ਮੈਂ ਅਲੱਗ ਕਮਰੇ 'ਚ ਬੈਠੇ ਤੇ ਵੀ ਪਬਲਿਕ 'ਚ ਨਾ ਪੁੱਛਿਆ ਜਾਵੇ ਇੱਕ ਪ੍ਰਾਈਵੇਸੀ ਹੁੰਦੀ ਆ ਜਦੋਂ ਉਸ ਸੰਬੰਧ ਵਿੱਚ ਪੁੱਛਿਆ ਜਦੋਂ ਮੈਂ ਪੂਰਾ ਵੈਰੀਫਾਈ ਕੀਤਾ ਤੇ ਇਹਨੇ ਤਸੱਲੀਬਖਸ਼ ਜਵਾਬ ਨਹੀਂ ਦਿੱਤਾ ਤੇ ਉਲਟ ਜਦੋਂ ਵੀ ਇਹਨਾਂ ਨੂੰ ਲੱਗਿਆ ਵੀ ਪਰਚਾ ਦਰਜ ਨਹੀਂ ਹੋ ਸਕਦਾ ਤਾਂ ਇਹਨਾਂ ਨੇ ਬੁਲਾ ਕੇ ਬਾਹਰੋਂ ਨਾਮਾਲੂਮ ਵਿਅਕਤੀ ਤੇ ਅੰਦਰ ਜਾ ਕੇ ਵੀਡੀਓ ਬਣਾ ਕੇ ਮੇਰੀ ਬਿਨਾਂ ਵਿਦਆਊਟ ਪਰਮਿਸ਼ਨ ਤੋਂ ਮਤਲਬ ਕਿ ਗੁੰਡਾਗਰਦੀ ਕਰੀ ਹੈ ਅਤੇ ਮੈਨੂੰ ਧਮਕੀਆਂ ਦਿੱਤੀਆਂ ਨੇ ਵੀ ਮੈਡਮ ਨੂੰ ਡੀਐਸ ਡਿਸਮਿਸ ਕਰਕੇ ਮਤਲਬ ਕਿ ਲੈਣ ਹਾਜ਼ਰ ਕਰਾਂਗੇ ਕੌਣ ਸੀ ਬੰਦਾ ਜਿਹਨੇ ਵੀਡੀਓ ਬਣਾਈ ਉਹ ਇਹ ਸਰਦਾਰ ਸਾਹਿਬ ਸੀ ਮੈਂ ਨਹੀਂ ਜਾਣਦੀ ਵੀ ਇਹ ਕਿਹੜੇ ਸੀ ਨਾਂ ਵਾਲੂ ਵਿਅਕਤੀ ਬਿਨਾਂ ਪਰਮਿਸ਼ਨ ਤੋਂ ਲੋਕਡਾਊਨ ਦੀ ਉਲੰਘਣਾ ਕਰਕੇ ਅੰਦਰ ਆਉਣ ਦਾ ਮਤਲਬ ਕਿ ਜੋ ਰਾਈਟ ਨਹੀਂ ਬਣਦਾ ਹੈਗਾ ਨਹੀਂ ਮੈਡਮ ਇਹ ਕਿਹਨਾਂ ਨੇ ਬਲੇਮ ਲਾਏ ਗਏ ਹੈ ਕਿ ਤੁਸੀਂ ਇਹਨਾਂ ਨੂੰ ਰੋ ਵੀ ਕਰੋ ਕਿ 1 ਲੱਖ ਰੁਪਏ ਲੈ ਕੇ ਸਮਝੌਤਾ ਕਰ ਲੈ
ਵੀਰ ਜੀ ਨਾ ਤਾਂ ਤੁਹਾਡੇ ਕੋਲ ਜੇ ਪਰੂਫ ਹੈਗਾ ਤਾਂ ਉਸਨੂੰ ਪਰੂਫ ਕਰੋ ਅਤੇ ਦੂਜੇ ਤੁਹਾਡੀ ਜੇ ਸਹੀ ਹੈ ਜਾਂ ਗਲਤ ਆ ਉਹ ਇਨਵੈਸਟੀਗੇਸ਼ਨ ਕਰਨਾ ਸਾਡਾ ਕੰਮ ਆ ਅਤੇ ਉਹਨੂੰ ਸਹੀ ਜਾਂ ਗਲਤ ਸਾਬਿਤ ਕਰਨਾ ਮੀਡੀਆ ਦਾ ਕੰਮ ਆ। ਅਸੀਂ ਉਹਨਾਂ ਬਲੇਮ ਲਾ ਰਹੇ ਅਸੀਂ ਉਹ ਪੁੱਛ ਰਹੇ ਹਾਂ ਸਬੂਤ ਅਸੀਂ ਕਿੱਥੋਂ ਲਈ। ਇਹ ਪੁਲਿਸ ਦਾ ਕੰਮ ਹੈਗਾ ਡਿਊਟੀ ਕਰਨਾ ਸਹੀ ਹੈ ਜਾਂ ਗਲਤ ਕਰਨਾ ਇਹ ਪੁਲਿਸ ਡਿਸੀਜਨ ਲੈਂਦੀ ਹੈ। ਬਹੁਤ ਲੋਕ ਆਉਂਦੇ ਨੇ ਕਿਸੇ ਦੇ ਮਾਮਲੇ ਦੇ ਵਿੱਚ ਪੁਲਿਸ ਪ੍ਰੈਸ਼ਰਾਈਜ਼ ਕਰਕੇ ਕਿਸੇ ਤੋਂ ਕੰਪਰੋਮਾਈਜ਼ ਦੀ ਗੱਲ ਕਹਿ ਸਕਦੀ ਹੈ ਜੀ? ਵੀਰ ਜੀ ਜਾਂ ਤਾਂ ਤੁਸੀਂ ਉੱਥੇ ਹੋਵੋ ਜਾਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਕੀ ਜੀ ਕਹਿ ਸਕਦੇ ਕਿ ਨਹੀਂ? ਦੇਖੋ ਜੀ ਪੁਲਿਸ ਕੋਲ ਕੋਈ ਬੰਦਾ ਦਰਖਾਸਤ ਲੈ ਕੇ ਆਉਂਦਾ ਉਹਦਾ ਅਸੀਂ ਪੱਖ ਸੁਣਦੇ ਹਾਂ। ਮੇਰੇ ਪ੍ਰੋਫੈਸ਼ਨਲ SI ਅਜੀਤ ਕੌਰ ਆ, ਮੈਨੂੰ ਕੋਈ ਇਹ ਨਹੀਂ, ਮੈਂ ਆਪਣੀ ਪੂਰੀ ਇਮਾਨਦਾਰੀ ਨਾਲ ਡਿਊਟੀ ਕਰ ਰਹੀ ਹਾਂ। ਕੋਈ ਮੈਨੂੰ ਪ੍ਰੈਸ਼ਰਾਈਜ਼ ਕਰੇ ਵੀ ਇਹ ਗਲਤ ਕੰਮ ਨੂੰ ਸਹੀ ਕਰੋ, ਇਹ ਮੈਂ ਨਹੀਂ ਕਰਦੀ। ਯਾਨੀ ਤੁਹਾਨੂੰ ਉਹ ਪ੍ਰੈਸ਼ਰ ਕਰ ਰਿਹਾ ਮੈਮ? ਹਾਂਜੀ, ਇਹਨਾਂ ਨੇ ਮੈਨੂੰ ਸਾਰਿਆਂ ਨੂੰ ਪ੍ਰੈਸ਼ਰਾਈਜ਼ ਕੀਤਾ ਵੀ ਇਹ ਗਲਤ ਕਰੋ। ਜਦੋਂ ਉਸ ਕੰਮ ਨੂੰ ਅਸੀਂ ਇਨਕਾਰ ਕਰ ਰਹੇ ਹਾਂ ਵੀ ਇਹ ਚੀਜ਼ ਨਹੀਂ ਹੋ ਰਹੀ, ਇਹ ਲੜਕੀ ਕਹਿੰਦੀ ਹੈ ਵੀ ਮੇਰਾ 1.5 ਸਾਲ ਪਹਿਲਾਂ ਮੇਰੀ ਬਿਨਾਂ ਪਰਮਿਸ਼ਨ ਤੋਂ ਮਤਲਬ ਕਿ ਮੇਰੇ ਨਾਲ ਰੇਪ ਕਰਦਾ ਰਿਹਾ। ਮੈਂ ਕਿਹਾ ਰਾਜੇ ਤੁਸੀਂ ਉਸ ਟਾਈਮ ਕਿੱਥੇ ਸੀ ਵੀ ਜਦੋਂ ਤੁਹਾਡੇ ਨਾਲ ਰੇਪ ਹੋ ਰਿਹਾ ਤਾਂ ਤੁਸੀਂ ਉਸ ਟਾਈਮ ਆ ਕੇ ਦਿੰਦੀ? ਹੁਣ ਇਸ ਟਾਈਮ ਲੜਕੀ ਦੀ ਉਮਰ ਹੈਗੀ 22 ਸਾਲ ਦੀ, ਸਹੀ ਜਾਂ ਗਲਤ ਡਿਸੀਜਨ ਲੈਣਾ ਐਂ ਤਾਂ ਵੀ ਕੋਈ ਵੀ ਬਿਨਾਂ ਉਸ ਦਰਖਾਸਤ ਨੂੰ ਵੈਰੀਫਾਈ ਕਰੇ ਬਗੈਰ ਪੁਲਿਸ ਕਦੇ ਵੀ ਪਰਚਾ ਨਹੀਂ ਰਜਿਸਟਰ ਕਰਦੀ, ਜੋ ਸਾਡੀ ਡਿਊਟੀ ਬਣਦੀ ਹੈ। ਹੁਣ ਤੁਹਾਡੇ ਵੱਲੋਂ ਕੀ ਮਾਮਲਾ ਦਰਜ ਕਰਾਇਆ ਗਿਆ? ਜੋ ਇਹਨੇ ਆ ਕੇ ਇਹਨਾਂ ਨੇ ਗੁੰਡਾਗਰਦੀ ਕਰੀ ਆ, ਜੋ ਵੀ ਕੁਛ ਹੈਗਾ ਇਹਨਾਂ ਦੇ ਅਕੋਰਡਿੰਗ, ਮੈਂ ਕਰੋਨਾ ਵਾਇਰਸ ਚੱਲਦੇ ਇਹਨਾਂ ਨੇ ਲੋਕਡਾਊਨ ਦੀ ਉਲੰਘਣਾ ਕਰੀ ਹੈ, ਇਹਨਾਂ 'ਤੇ ਜੋ ਬਣਦੀ ਕਾਰਵਾਈ ਹੈ ਮੈਂ ਉਸ ਅਕੋਰਡਿੰਗ ਇਹਨਾਂ 'ਤੇ ਐਕਸ਼ਨ ਲਵਾਂ। ਠੀਕ ਹੈ, ਇੱਕ ਮਹਿਲਾ ਜਦੋਂ ਥਾਣੇ ਦੇ ਵਿੱਚ ਆਉਂਦੀ ਹੈ ਰੇਪ ਦੀ ਕੰਪਲੇਂਟ ਦੇ ਰਹੀ ਹੈ, ਉਸ 'ਤੇ ਤੁਸੀਂ ਕੀ ਕਾਰਵਾਈ ਕੀਤੀ ਪਹਿਲਾਂ? ਰੇਪ 'ਤੇ ਜੀ 18 ਸਾਲ ਤੋਂ ਬਾਬਾ ਜੀ। ਦੂਸਰੀ ਗੱਲ ਇਹ ਹੈ ਵੀ ਜਦੋਂ ਅਸੀਂ ਕੋਈ ਲੈ ਕੇ ਆਉਂਦਾ, ਕੋਈ ਦਰਖਾਸਤ, ਕੋਈ ਉਮੀਦ ਲੈ ਕੇ ਆਉਂਦਾ, ਜਦੋਂ ਅਸੀਂ ਉਹਦੀ ਸੁਣਵਾਈ ਕਰਦੇ ਹਾਂ ਕੀ ਗੱਲ ਆ, ਉਹਨੂੰ ਸਹੀ ਜਾਂ ਗਲਤ ਕਰਨਾ, ਉਹਦੇ 'ਚ ਕੀ ਅਸਲ ਸੱਚਾਈ ਹੈ, ਸੱਚਾਈ ਅਸੀਂ ਪੇਸ਼ ਕਰਨੀ ਹੁੰਦੀ ਹੈ। ਦਰਖਾਸਤਾਂ ਲਓਗੇ ਨਾ ਜੀ ਪਹਿਲਾਂ? ਦਰਖਾਸਤ ਲਈ ਹੋਈ ਹੈ ਜੀ। ਦਰਖਾਸਤ ਲੈ ਲਈ ਜੀ। ਹਾਂਜੀ, ਉਸ ਤੋਂ ਬਾਅਦ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਤੁਸੀਂ ਉਹਨਾਂ ਨੂੰ ਥੱਪੜ ਲਗਾਏ ਆ, ਔਰ ਉਸ ਤੋਂ ਬਾਅਦ ਕਿਹਾ ਜਾ ਰਿਹਾ ਵੀ 1 ਲੱਖ ਰੁਪਏ ਲੈ ਕੇ ਕੰਪਰੋਮਾਈਜ਼ ਕਰ ਲਓ। ਤੇ ਵੀਰ ਜੀ ਜੇ ਮੇਰੇ ਕੋਲ ਤੁਹਾਡੇ ਕੋਲ ਤੁਸੀਂ ਮੀਡੀਆ, ਤੁਸੀਂ ਪੁਲਿਸ ਦੀ ਹੈਲਪ ਕਰਨੀ ਆ ਲੋਕਾਂ ਦੀ, ਪਬਲਿਕ ਦੀ, ਤੁਹਾਡਾ ਜੋ ਕੰਮ ਹੈਗਾ ਹੈ ਸਹੀ ਜਾਂ ਗਲਤ ਆ ਉਸ ਨੂੰ ਪਹਿਲਾਂ ਬਰੀਫ 'ਚ ਹਾਲਾਂ ਇਨਵੈਸਟੀਗੇਸ਼ਨ ਕਰੋ, ਜੋ ਬਣਦੀ ਆ ਉਸ ਅਕੋਰਡਿੰਗ ਕਾਰਵਾਈ ਕਰਾਂਗੇ। ਇਲਜ਼ਾਮ ਗਲਤ ਹੈ ਜੀ? ਇਲਜ਼ਾਮ ਗਲਤ ਆ, ਤੁਸੀਂ ਮੀਡੀਆ ਤੁਸੀਂ ਸਹੀ ਕਰੋ ਨਾ, ਕੀ ਗੱਲ ਆ ਕੀ ਗਲਤ ਆ? ਤੁਸੀਂ ਕਿਸੇ ਬੰਦੇ ਨੇ ਮੇਰੇ ਵੀ ਉਸ ਮੈਡਮ ਨੇ ਵੀ ਥੱਪੜ ਮਾਰਦੇ ਜਾਂ ਕੁਛ ਦੇਖਿਆ ਜਾਂ ਵੀਡੀਓ ਆ, ਜੇ ਹੋਇਆ ਵੀ ਮੈਂ ਇਹਦੇ ਲੜਕੀ ਦੇ ਚਪੇੜਾਂ ਮਾਰੀਆਂ ਨੇ ਤਾਂ ਮੈਂ ਆਪਣੀ ਜਿਹੜੀ ਵਰਦੀ ਪਾਈ ਹੋਈ ਇਹਨੂੰ ਡਿਸਮਿਸ ਕਰ ਜਾਂ। ਨੇਹਾ ਸਰ, ਕੀ ਗੱਲ ਹੋਈ ਸੀ ਚਾਨਮ ਥਾਣੇ ਆਏ ਹੋ? ਸਰ ਮੇਰਾ ਔਰ ਇਹ ਮਤਲਬ ਕਿ ਰੇਪ ਕੇਸ ਦਾ ਮਤਲਬ ਕਿ ਗੱਲ ਸੀਗੀ, ਰੇਪ ਕੇਸ ਦਾ ਮੈਨੇ ਦਰਖਾਸਤ ਦਿੱਤੀ ਹੋਈ ਸੀ, ਪਰਚਾ ਪਵਾਉਣਾ ਸੀਗਾ, ਅਤੇ ਮਤਲਬ ਕਿ ਇਹਨਾਂ ਨੇ ਮੈਨੂੰ ਅੱਜ ਉਰੇ ਬੁਲਾਇਆ ਸੀਗਾ। ਸਰ ਕਿਹਨੇ ਬੁਲਾਇਆ ਸੀਗਾ? ਅਜੀਤ ਮੈਮ ਨੇ ਬੁਲਾਇਆ ਸੀਗਾ, ਅਜੀਤ ਕੌਰ ਮੈਮ। ਕੀ ਗੱਲ ਹੋਈ ਸਰ? ਉਰੇ ਉਹਨਾਂ ਨੇ ਬੁਲਾਇਆ, ਉਹਨਾਂ ਨੇ ਮੇਰੇ ਤੋਂ ਕੁਝ ਪੁੱਛਿਆ ਨਹੀਂ, ਕੁਝ ਗਿਣਿਆ ਨਹੀਂ, ਉਹ ਮੇਰੇ ਮੰਮਾ ਨੂੰ ਅਤੇ ਮੇਰੇ ਸਰ ਨੂੰ ਮਤਲਬ ਕਿ ਮੇਨ ਡੋਰ 'ਤੇ ਬਿਠਾ ਕੇ ਮੈਨੂੰ ਪਿਛਲੇ ਸਾਈਡ ਥਾਣੇ ਦੇ ਲੈ ਕੇ ਉੱਥੇ ਰੂਮ 'ਚ ਲੈ ਗਏ, ਅਤੇ ਉਹਨਾਂ ਨੇ ਮੈਨੂੰ ਮਤਲਬ ਕਿ ਮਾਰਿਆ ਅਤੇ ਕੁੱਟਿਆ, ਅਤੇ ਮੈਨੂੰ ਕਹਿੰਦੇ ਵੀ 1 ਲੱਖ ਰੁਪਇਆ ਲੈ ਲਾ ਵੀ ਤੂੰ ਪਰਚੇ ਨੂੰ ਛੱਡ, ਪਰਚਾ ਕਰਾ ਕੇ ਕੀ ਕਰੇਂਗੀ, ਵੀ ਤੂੰ 1 ਲੱਖ ਰੁਪਏ ਲੈ ਲੈ ਵੀ ਮਤਲਬ ਕਿ ਆਹ ਕੰਪਰੋਮਾਈਜ਼ ਕਰ ਲਾ। ਮੈਂ ਸਰ ਮਤਲਬ ਘੁਮਾਸਾ ਸਕੂਲ ਦੇ ਸਾਹਮਣੇ ਦੀ ਰਹਿਣ ਵਾਲੀ ਹਾਂ, ਅਤੇ ਉਹ ਮੁੰਡਾ ਮਤਲਬ ਕਿ ਕਰਨ ਨਾਮ ਹੈ ਉਹਦਾ, ਅਤੇ ਉਹ ਅਬਲੋਵਾਲ KV ਮਤਲਬ ਕਿ KV ਗ੍ਰਿਡ ਕਲੋਨੀ ਦਾ ਰਹਿਣ ਵਾਲਾ ਸਰ, ਬਲੂ ਟਾਰਡ 'ਚ ਲੱਗਾ ਹੋਇਆ ਸੀ ਸਰ। ਮੈਡਮ ਕੁਝ ਨਹੀਂ ਕਹਿ ਰਹੇ, ਮੈਡਮ ਨੂੰ ਉੱਪਰੋਂ ਸਿਫਾਰਿਸ਼ ਚੜ੍ਹੀ ਹੋਈ ਆ ਜਾਂ ਪੈਸੇ ਖਵਾਏ ਗਏ ਆ ਤਾਂ ਉਹ ਮੇਰੇ ਨਾਲ ਇਹ ਬਿਹੇਵ ਕਰੇ, ਨਹੀਂ ਤਾਂ ਇਨਸਾਫ਼ ਮੰਗਦੀ ਆ, ਕੁੜੀ ਨੂੰ ਇਨਸਾਫ਼ ਮਿਲਦਾ, ਉਹ ਤਾਂ ਮੈਨੂੰ ਸਿੱਧਾ ਕੁੱਟਮਾਰ ਕਰ ਰਹੇ ਸੀਗੇ, ਉਹਨਾਂ ਨੂੰ ਕੁਝ ਸੁਣਿਆ ਨਹੀਂ। ਸ਼ਿਕਾਇਤ ਦਰਜ ਹੋਈ ਹੈ, ਇੱਥੇ ਦਰਜ ਹੋਈ ਹੈ ਜਾਂ ਕਿਸੇ ਹੋਰ ਦਰਜ ਕੀਤੀ? ਨਹੀਂ ਸਰ, ਉਰੇ ਹੋਈ ਸੀਗੀ 14 ਮਤਲਬ ਕਿ 14 ਤਰੀਕ ਨੂੰ ਅਸੀਂ ਮਤਲਬ ਕਿ ਉੱਥੇ ਗਏ ਸੀਗੇ ਸਰ, ਮਤਲਬ ਕਿ ਮੈਂ ਭਾਖੜਾ ਗਈ ਸੀ ਮਰਨ, ਜਦੋਂ ਉਹਦੇ ਮੰਮੀ ਡੈਡੀ ਦੇ ਵੱਲੋਂ ਉਹਦੀ ਭੈਣ ਦੇ ਵੱਲੋਂ ਮੈਨੂੰ ਨਜਾਇਜ਼ ਗਾਲਾਂ ਮਿਲੀਆਂ, ਨਜਾਇਜ਼ ਗਾਲਾਂ ਕੱਢੀਆਂ ਸੀਗੀਆਂ ਉਹਦੀ ਭੈਣ ਨੇ ਅਤੇ ਮੁੰਡੇ ਦੀ ਭੈਣ ਨੇ ਅਤੇ ਮੁੰਡੇ ਦੀ ਮਾਂ ਨੇ, ਅਤੇ ਮੈਂ ਮਰਨ ਗਈ ਸੀ ਭਾਖੜਾ, ਅਤੇ ਉੱਥੋਂ ਮੈਨੂੰ ਮਤਲਬ ਕਿ ਸਿਵਲ ਲਾਈਨ ਵਾਲੀ ਪੁਲਿਸ ਨੇ ਚੱਕਿਆ, ਅਤੇ ਉਹਨਾਂ ਨੇ ਮੈਨੂੰ ਮਾਡਲ ਟਾਊਨ ਭੇਜਤਾ ਸੀਗਾ, ਅਤੇ ਮਾਡਲ ਟਾਊਨ ਸਾਡਾ ਸਮਝੌਤਾ ਹੋਇਆ ਵੀ ਤੁਸੀਂ ਅੱਜ ਤੋਂ ਪਤੀ ਪਤਨੀ ਵਾਂਗ ਰਹੋਗੇ, ਉਹਦੇ ਘਰਦਿਆਂ ਨੇ ਉੱਥੇ ਬੇਦਖਲ ਕਰਤਾ ਸੀਗਾ, ਲਿਖਿਆ ਸੀਗਾ ਬਟ ਕੀਤਾ ਨਹੀਂ ਸੀ, ਬਸ ਉਹ ਲਿਖਿਆ ਗਿਆ ਸੀ ਵੀ ਬੇਦਖਲ ਹੋ, ਅਤੇ ਉਰੇ ਮੇਰੇ ਘਰਦਿਆਂ ਨੇ, ਅਤੇ ਉਹਨੇ ਮੈਨੂੰ 5 ਦਿਨ ਰੱਖਿਆ, ਅਤੇ 6ਵੇਂ ਦਿਨ ਮਤਲਬ ਕਿ ਉਹਨੇ ਮੈਨੂੰ ਉਰੇ ਛੱਡ ਕੇ ਚਲਾ ਗਿਆ ਮੇਰੇ ਘਰੇ, ਅਤੇ ਉਹਦੇ ਮਾਮੇ ਦਾ ਫੋਨ ਆਇਆ ਸੀ, ਤੂੰ ਇੱਕ ਵਾਰ ਇਹਦੇ ਨਾਲ ਮਤਲਬ ਕਿ ਇਹਨੂੰ ਘਰੇ ਛੱਡਿਆ, ਬਾਕੀ ਜਿਹੜੀ ਬਣਦੀ ਕਾਰਵਾਈ ਹੈ ਮੈਂ ਕਰੂੰਗਾ, ਉਹਦਾ ਮਾਮਾ ਇੰਸਪੈਕਟਰ ਹੈ, ਅਤੇ ਉਹਨੇ ਕਿਹਾ ਸੀ ਵੀ ਤੇਰੇ 'ਤੇ ਪਰਚਾ ਨਹੀਂ ਪੈਣ ਦਿੰਦਾ, ਤੂੰ ਇਵੇਂ ਕਿਵੇਂ ਵੀ ਕਰਕੇ ਤੋਂ ਪੱਲਾ ਝਾੜ, ਇਹਨੂੰ ਘਰੇ ਛੱਡਿਆ ਵੀ ਮੈਂ ਤੇਰੇ ਨਾਲ ਖਾਣਾ। ਕਿਹੜੇ ਥਾਣੇ ਦੇ ਇੰਸਪੈਕਟਰ ਆਈ ਹੋ?
ਉਹ ਮਤਲਬ ਕਿ ਮੈਨੂੰ ਇਹ ਕਹਿ ਰਹੇ ਸੀਗੇ ਮਤਲਬ ਕਿ ਮੈਨੂੰ ਇਹ ਤਾਂ ਕਨਫਰਮ ਨਹੀਂ ਹੈ ਵੀ ਕਿਹੜੇ 'ਚ ਹੈ ਬਟ ਉਹ ਕਹਿੰਦੇ ਸਬਜ਼ੀ ਮੰਡੀ ਵਾਲੇ ਥਾਣੇ 'ਚ ਉੱਥੇ ਨੇ ਹਾਂਜੀ ਸਾਰਾ ਕੁਝ ਉਹਨਾਂ ਨੇ ਵਿਆਹ ਦਾ ਝਾਸਾ ਦਿੰਦਾ ਸੀ ਮੈਂ ਤੇਰੇ ਨਾਲ ਵਿਆਹ ਕਰੂੰਗਾ ਬਟ ਜਦ ਵੀ ਵਿਆਹ ਦੀ ਤਰੀਕ ਫਾਈਨਲ ਕਰਦੇ ਸੀ ਉਵੇਂ ਹੀ ਭੱਜ ਜਾਂਦਾ ਸੀ ਪਹਿਲਾਂ ਵੀ 7 ਤਰੀਕ ਵਿਆਹ ਦੀ ਫਾਈਨਲ ਕੀਤੀ ਸੀ ਉਹ ਪਹਿਲਾਂ ਵੀ ਮੈਂ ਚਲਾ ਗਿਆ ਅਤੇ ਹੁਣ ਵੀ ਉਹਨੇ ਮਾਡਲ ਟਾਊਨ ਵਿਆਹ ਕਰਵਾ ਕੇ ਇੱਕ ਤਰ੍ਹਾਂ ਦਾ ਮਤਲਬ ਉੱਥੇ ਲਿਖਵਾ ਕੇ ਵਿਆਹ ਤੋਂ ਸੀ ਪਤੀ ਪਤਨੀਆਂ ਫਿਰ ਉਹ ਮੈਨੂੰ ਇਵੇਂ ਝਾਂਸੇ 'ਚ ਰੱਖ ਕੇ ਛੱਡ ਕੇ ਚਲਾ ਗਿਆ ਔਰ ਜਦ ਮੈਂ ਉਰੇ ਆਪਣਾ ਇਨਸਾਫ ਮੰਗਣ ਆਈ ਮੈਡਮ ਨੇ ਮੇਰਾ ਇਨਸਾਫ ਨਹੀਂ ਕੀਤਾ ਉਲਟੋ ਮੈਨੂੰ ਮਾਰਿਆ ਕੁੱਟਿਆ ਤੇ ਮੇਰੇ ਨਾਲ ਕਹਿੰਦੇ ਵੀ ਤੈਨੂੰ 1,00,000 ਦਵਾ ਦਿੰਦੇ ਆ ਵੀ ਤੂੰ ਛੱਡ ਕੀ ਕਰੇਂਗੀ ਪਰਚਾ ਕਰਵਾ ਕੇ ਕੀ ਮੰਗ ਕੇ ਲੱਗਦਾ ਕਿ 1,00,000 ਕਿਉਂ ਦਵਾਇਆ ਜਾ ਰਿਹਾ ਸੀਗਾ ਕੋਈ ਪ੍ਰੈਸ਼ਰ ਜਿਹਾ ਸੀਗਾ ਹਾਂਜੀ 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 ਮੁੰਡੇ ਦੇ ਮਾਮੇ ਵੱਲੋਂ ਪ੍ਰੈਸ਼ਰਾਈਜ਼ ਕਰਿਆ ਗਿਆ ਸਰ ਕਿਉਂਕਿ ਉਹਨੇ ਮੈਨੂੰ ਪਹਿਲਾਂ ਕਿਹਾ ਸੀ ਤੂੰ ਮੇਰਾ ਕੱਖ ਨਹੀਂ ਉਗਾੜ ਸਕਦੀ ਵੀ ਉਹਨਾਂ ਨੇ ਹੀ ਪ੍ਰੈਸ਼ਰਾਈਜ਼ ਕੀਤਾ ਸਰ ਇਹ ਨੇਹਾ ਰਾਮ ਦੀ ਲੜਕੀ ਨੇ ਸਾਡੇ ਕੋਲ ਦਿਖਾ ਦਿੱਤੀ ਸੀ ਇੱਕ ਕਿ ਮੇਰੇ ਨਾਲ ਕਿਸੇ ਨੇ ਨਜਾਇਜ਼ ਦੀ ਲੜਕੇ ਨੇ ਅਤੇ ਅਸੀਂ ਉਹ ਦਰਖਾਸਤ ਪੜਤਾਲ ਲਈ ਮੈਡਮ ਸਬ ਇੰਸਪੈਕਟਰ ਅਜੀਤ ਕੌਰ ਨੇ ਉਹਨਾਂ ਨੂੰ ਪੜਤਾਲ ਦੀ ਦਰਖਾਸਤ ਦਿੱਤੀ ਸੀ ਉਹਨਾਂ ਦੀ ਪੜਤਾਲ ਚੱਲ ਰਹੀ ਹੈ ਜਦ ਹੀ ਪੜਤਾਲ ਜਿਹੜੀ ਕਾਰਵਾਈ ਬਣਦੀ ਗਈ ਜੋ ਪੜਤਾਲ ਦੇ ਜੋ ਵੀ ਸਾਹਮਣੇ ਸੱਚਾ ਆ ਉਸ ਹਿਸਾਬ ਕਾਰਵਾਈ ਕਰਾਂਗੇ ਸਰ ਇੱਕ ਇਲਜ਼ਾਮ ਲਗਾਏ ਗਏ ਨੇ ਕਿ ਮੈਡਮ ਨੇ ਥੱਪੜ ਵਗੈਰਾ ਮਾਰੇ ਨੇ ਕੋਈ ਨਹੀਂ ਅਜਿਹੀ ਕੋਈ ਗੱਲ ਨਹੀਂ ਹੈ ਕਿ ਸਿਰਫ ਪੜਤਾਲ ਕਰਕੇ ਅਸੀਂ ਕਾਰਵਾਈ ਕਰਨੀ ਹੈ ਇਸ ਕਰਕੇ ਉਹ ਦਬਾਅ ਬਣਾ ਰਹੇ ਨੇ ਵੀ ਸਾਡੇ ਹੁਣੇ ਕਾਰਵਾਈ ਕਰੋ ਪਰ ਬਿਨਾਂ ਪੜਤਾਲ ਤੋਂ ਕਾਰਵਾਈ ਕੀ ਬਾਲਗ ਹੈ ਮੈਡਮ ਸਾਡੇ ਬਹੁਤ ਵਧੀਆ ਨੇ ਕੋਈ ਐਸੀ ਗੱਲ ਨਹੀਂ ਹੈਗੀ ਥੱਪੜ ਮਾਰਨ ਵਾਲੀ ਗੱਲ ਕੋਈ ਨਹੀਂ ਹੈਗੀ ਅਸੀਂ ਅਸੀਂ ਇਹਦੀ ਪੂਰੀ ਪੜਤਾਲ ਕਰਕੇ ਜਿਹੜੀ ਬਣਦੀ ਕਰ ਰਹੀ ਹੈ ਉਹ ਪੂਰੀ ਕਰ ਰਹੀ ਐਸ ਪਰ ਲਾ ਅਸੀਂ ਅਮਲ 'ਚ ਲਿਆਵਾਂਗੇ ਜ਼ਰੂਰ ਸਰ ਮੈਡਮ ਉਹਨੇ ਕੁੜੀ ਨੇ ਬਲੇਮ ਲਾਇਆ ਕਿ ਮੈਡਮ ਨੇ ਕਹਿੰਦੀ ਕਿ 1,00,000 ਰੁਪਏ ਲੈ ਲਓ ਅਤੇ ਕੰਪਰੋਮਾਈਜ਼ ਕਰ ਲਓ ਨਹੀਂ ਨਹੀਂ ਅਸੀਂ ਅਜਿਹੀ ਕੋਈ ਗੱਲ ਸਾਹਮਣੇ ਨਹੀਂ ਅਜਿਹੀ ਕੋਈ ਗੱਲ ਸਾਹਮਣੇ ਤਹਿਕੀਕਾਤ ਕਰੋਗੇ ਭਾਈ ਜੀ ਹਾਂਜੀ ਫਿਰ ਵੀ ਪੜਤਾਲ ਕਰ ਲਾਂਗੇ ਪਰ ਅਸੀਂ ਕੋਈ ਅਜਿਹੀ ਕੋਈ ਗੱਲ ਨਹੀਂ ਤਾਂ ਹੀ ਮੈਡਮ ਐਸਾ ਕਰ ਸਕਦੇ ਨੇ ਅਤੇ ਕੁੜੀ ਨੇ ਜਿਹੜੀ ਕੰਪਲੇਂਟ ਦਿੱਤੀ ਹੈ ਥਾਣੇ ਦਿੱਤੀ ਹੈ ਜਾਂ ਨਹੀਂ ਕੁੜੀ ਨੇ ਥਾਣੇ ਦਿੱਤੀ ਥਾਣੇ ਇਹ ਸੀ ਹੁਣ ਤੱਕ ਦੀ ਅਪਡੇਟ ਨਵੀਆਂ ਅਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ A1 ਪੰਜਾਬੀ TV ਦੇ ਨਾਲ ਮੌਜੂਦਾ ਹਾਲਾਤਾਂ 'ਤੇ ਨਜ਼ਰ ਮਾਰੀਏ ਤਾਂ ਇਨਸਾਨ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜੂਝ ਰਿਹਾ ਹੈ ਇਨਸਾਨ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਲਈ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਵੀ ਕਰਦਾ ਹੈ ਔਰ ਜਿਵੇਂ ਤੁਹਾਡੇ ਦੁੱਖਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਤੋਂ ਪਹਿਲਾਂ ਫੀਰ ਲੀਫ ਆਇਲ ਤਿਆਰ ਕੀਤਾ ਗਿਆ ਜਿਸ ਦੁਆਰਾ 125 ਬਿਮਾਰੀਆਂ ਦਾ ਇਲਾਜ ਕੀਤਾ ਗਿਆ ਅਤੇ ਹੁਣ ਇੱਕ ਹੋਰ ਪ੍ਰੋਡਕਟ ਤੁਹਾਨੂੰ ਦੁੱਖਾਂ ਤੋਂ ਨਜ਼ਾਤ ਦਿਵਾਉਣ ਲਈ ਹਾਜ਼ਰ ਹੈ ਫੀਰ ਲੀਫ ਪਾਵਰ ਜਿਸ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਕਮਜ਼ੋਰੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ ਜਿਵੇਂ ਮਰਦਾਨਾ ਕਮਜ਼ੋਰੀ ਅੰਤਰੀਆਂ ਦੀ ਸੋਜਿਸ਼ ਪਿਸ਼ਾਬ ਵਿੱਚ ਜਲਣ ਦਿਲ ਦੀ ਕਮਜ਼ੋਰੀ ਖੂਨ ਦੀ ਕਮੀ ਅਤੇ ਦਿਮਾਗ ਨੂੰ ਤੇਜ਼ ਕਰਦਾ ਹੈ ਅਲੱਗ ਅਲੱਗ ਲੈਬੋਰਟਰੀਆਂ ਤੋਂ ਆਯੁਰਵੈਦਿਕ ਮਾਹਰਾਂ ਦੁਆਰਾ ਟੈਸਟ ਹੋ ਕੇ ਆਪ ਸਭ ਦੇ ਅਰੂਬਰੂ ਹੈ ਔਰ ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਆਯੁਰਵੈਦਿਕ ਜੜੀਆਂ ਬੂਟੀਆਂ ਅਤੇ ਕਈ ਤਰ੍ਹਾਂ ਦੇ ਪਸਮ ਮਿਲਾ ਕੇ ਤਿਆਰ ਕੀਤਾ ਗਿਆ ਹੈ ਉਹ ਨੌਜਵਾਨਾਂ ਲਈ ਬੜਾ ਵਰਦਾਨ ਸਿੱਧ ਹੋ ਰਿਹਾ ਹੈ ਜੋ ਨੌਜਵਾਨ ਮਰਦਾਨਾ ਕਮਜ਼ੋਰੀ ਨਾਲ ਜੂਝ ਰਹੇ ਨੇ ਉਹ ਹੁਣ ਫੀਰ ਲੀਫ ਪਾਵਰ ਦਾ ਇਸਤੇਮਾਲ ਕਰਨ ਤੋਂ ਬਾਅਦ ਦੁਬਾਰਾ ਖੋਈ ਹੋਈ ਮਰਦਾਨਾ ਤਾਕਤ ਨੂੰ ਹਾਸਲ ਕਰ ਸਕਦੇ ਨੇ ਇਹ ਮੈਡੀਸਨ 100% ਆਯੁਰਵੈਦਿਕ ਹੈ ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ 94784484087